और करी तेरा ईमान ताजा हो जाए। नबी पाक इस्लाम दे कोल हसन हुसैन आ गए, हसनैन करीम आ गए। ओ नबी पाक इस्लाम दे नवासे फातिमा दे जिगर गोशे हैदरे करार दे चश्मो चराग नबी पाक इस्लाम दे कोल आए। आपने हसन हुसैन नु उठा लिया, आ फरमा दे अरशां वाले आ, मैं हसन हुसैन नल प्यार करना। एक बार फिर कह दियो, नबी पाक इस्लाम ने फरमाया कि मैं हसन हुसैन नल प्यार करना। नबी पाक फरमा दे अल्लाह तू ही प्यार करया कर, ए अरशां वालिया तू ही हसन हुसैन नल प्यार करया कर, अल्लाह तू भी इन्हां नल मुहब्बतां करया कर। अल्लाह मैं जो प्यार करना, अल्लाह तू भी मुहब्बतां करया कर। इस हदीसे पाक दे अगले लफ्जा ते गौर करना जरा। नबी पाक फरमा दे अल्लाह मैं भी प्यार करना, अल्लाह तू ही प्यार करया कर। ए मौला करीमा जड़ा दुनिया कायनात दे अंदरों मेरे नवासियां नल प्यार करे, अल्लाह तो ओदे नल भी प्यार करया कर। अल्लाह ओदे नल भी मुहब्बत करया कर, अल्लाह ओदे नल भी प्यार करया कर। आ देख मैं क्यों ना प्यार दे गुलाहे अकीदत निछावर करता जावा। के आ हसनो हुसैन दियां शाना, के आ हसनो हुसैन दियां शाना, जरा सुन तू आजिज बंदे तो। ओ चौड़ जग दे बासिया मैं दावते फिक्र दे के जानता प्या के एवें इल्जाम ना दिया कर। मोहब्बत का मैसेज सुन ले जरा, के आ हसनो हुसैन दियां शाना। तुसीं भी एक बार पढ़ लो, प्यार कर दियो आहले बैत नाल कि नहीं। जिहड़े जिहड़े प्यार कर दियो ना, हाथ खड़ा करो, मैनूं पता लगे जाग दियो। अच्छा दूआ हाथ भी खड़ा करो भला। माशाल्लाह, ये तुहानूं जगाउण वास्ते कीता है। वैसे मैनूं पता है तुसीं प्यार करदे हो। अल्लाह इन जी प्यार करन दी तौफीक अता फरमाए। लेकिन एक जरा थोड़ी जी गल मन के थोड़ा जि मुहब्बत ना पढ़ लिया जे, के आ हसनो हुसैन दियां शाना, जरा सुन तू आजिज बंदे तो। जहरा दियां अखियां दे नूर दोवें, जहरा दियां अखियां दे नूर दोवें, हैदर दे जिगर दे पारे ने, असहाब नबी दे प्यारे ने। मुहब्बत ना पढ़ लो जरा, असहाब नबी दे। ओ जड़ा बिलाल नल प्यार करता है, सुहेब रूमी नल प्यार करता है, सलमान फारसी नल प्यार करता है। ओ जड़ा सिद्दीक अकबर ते फारूक आजम उस्मान हैदर करार अशरा मुबशरा बदर वालिया नल प्यार करता है। एक बारा मेरे नाल पल के पढ़ लो जरा, असहाब नबी दे। गूंज पै जाए सहाबा इकराम दी अजमत दा वास्ता जे, जरा सहाब नबी दे प्यारे ने, जिन्ना तन मन दीन तुम्हारे ने, असहाब नबी दे प्यारे ने। और बड़ा प्यारा जुमला अर्ज करना चाहना, अबू बकर उमर दी शान लोगो, किवें बयान होवे किवें बयान करा। उस्मान अली दी अजमत तो लख जान होवे कुर्बान करा। मैं क्यों ना कुर्बान करा कि हजरत सिद्दीक अकबर दी बेटी ऐशा होए मुहम्मद दी बीवी होए, फारूक आजम दी बेटी हफ्सा होए मुहम्मद दी बीवी होए, मेरे महबूब दिया दो बेटियां होन, उस्मान दिया बीवियां होन, मेरे पैगंबर दी बेटी होए और हैदरे कर्रार दी बीवी होए, हैदरे कर्रार दी बेटी होए, काबा दे रब दी कसम है फारूक आजम दी बीवी होएगी। जाओ दराइल दी दुनिया दे अंदर गल करना, शिया दिया मुतअद्दद कुतब दे अंदरों हवाला पेश कर सकना के हैदरे करार दी बेटी है फारूक आजम दी बीवी है। कह दो सुभान अल्लाह। नबी पाक इस्लाम दे सहाबा नाल प्यार करन वालो, फिर मुहब्बत ना पढ़ लो, अबू बकर उमर दी शान लोगो, किवें बयान होवे किवें बयान करा। उस्मान अली दी अजमत तो लख जान होवे कुर्बान करा, ओते सारी मोती हीरे
ने मेरे नबी दी अखियां दे तारे ने असहाब नबी दे पढ़ लो ईमान ताज़ा हो जाएगा। साहब नबी दे प्यारे ने और बड़ा प्यारा जुमला अर्ज करना चाहना कि शान दसा अम्मी ऐशा दा कुरान पढ़ के वेख ले जे मेरे ते नहीं इतबार मेरे शेरां ते नहीं इतबार ते कुरान पढ़ के देख ले। अल्लाह फरमांदे अन्नबियो औला बिल मुमिनीना मिन अनफुसिहिम व अज़वाजुहु उम्महातुहुम व अज़वाजुहु उम्महातुहुम। अल्लाह पाक फरमांदे दुनिया कायनात दे अंदर जिंदगी गुजारन वालो मेरे सोने दियां बीवियां मोमना दियां मावां ने एक बार जरा पढ़ लो मेरे सोने दियां बीवियां मोमना दियां जे जिनी समझ आई तेंज करके समझा देना मेरे सोने दियां जो बीवियां साडियां ओ मावां ने इंज भी नहीं समझ आई तेंज करके पढ़ लेना तेरा नाम लिया टल जांदियां बलावां ने अल्लाह पाक दे तवक्कल ते यकीन है। एक बार मेरे नाल मिल के पढ़िया जे अकीदा के बलावां टल जांदियां तेरा नाम लिया टल जांदियां बलावां ने तेरे नाम विच रब्बा शिफावां ए शिफावां ने तेरे नाम विच रब्बा शिफावां ए शिफावां ने जालम डाकू चोर वेखो खालस दीन नहीं जे दस दे खालस दुध दिंदियां वेखो मज्जां ते गावां ने तेरा नाम लिया टल जांदियां बलावां ने तेरे नाम विच रब्बा। और बड़ी प्यारी गल करना चाहना रब कदीर ते जग फकीर सोने दियां जो बीबियां साडियां ओ मावां ने जिन्हां दियां मावां ने ओ सुभान अल्लाह के जिहड़ा नबी पाक दियां बीवियां नूं मावां नहीं मंदा सुभान अल्लाह ना के जिहड़ा अम्मी ऐशा नूं मां नहीं मंदा उस मां दा तज़किरा जिहदा नबी पाक करदे पए ने मा बैना बैती व मिम्मरी रौज़ा तुम रियाज़िल जन्ना नबी पाक फरमांदे अम्मी ऐशा दा घर ते मेरे मिंबर तक अल्लाह ने जन्नत बना दिती है। एक बार कह दो अम्मी ऐशा दे घर ते जन्नत बन गई है। तवज्जो करना नबी पाक नाल प्यार करन वालिया रब कदीर ते जग फकीर सोने दियां जो बीवियां साडियां ओ मावां ने तेरा नाम लिया टल जांदियां बलावां ने टल जांदियां बलावां जे तवज्जो करिया जे जिथे तेरे नाम दा विरद कीता जांदा रहमत दा मरकज बण जांदियां ओ थावां ने तेरा नाम लिया टल बच्चे बोलदे ने वड्डे बोलिया जे तेरा नाम लिया टल जांदियां बलावां ने पैगंबर दियां बीवियां मोमना दियां मावां कुरान कहिंदा पै इन्ना मा युरीदुल्लाहु लियुज़हिबा अन्कुम रिज्सा अहलल बैते वायुतहिरकुम ततहीरा। अल्लाह पाक फरमांदे नबी पाक दे घर वालियो अल्लाह नजासत ते पलीती तुहाडे तो दूर करना चाहुंदा है अल्लाह तुहानू पाक करना चाहुंदा है। हुण अगली हदीसे पाक अहले बैत दी अजमत दे अंदर तेरा ईमान ताज़ा हो जाए नबी पाक हसनो हुसैन रजी अल्लाह तआला इंज करके नबी पाक दे सामने आए आप फरमांदे सय्यदा शबाब अहलिल जन्ना अल हसन वल हुसैन अजे तक भी ईमान ताज़ा नहीं होया अल हसन वल हुसैन नबी पाक फरमांदे दुनिया कायनात दे अंदर जिंदगी गुजारन वालो जे जंती नौजवाना दे सरदार वेखने जे मेरा हसन वेख लो मेरा हुसैन वेख लो
ਇਹ ਨਬੀਏ ਪਾਕ ਅਲੈਹਿ ਸਲਾਮ ਦੇ ਨਵਾਸੇ ਜੇ ਤੇ ਮਾਂ ਦੀ ਕੀ ਅਜ਼ਮਤ ਏ। ਨਬੀ ਪਾਕ ਫਰਮਾਉਂਦੇ ਨੇ ਫਾਤਮਾ ਤਜ਼ਾਰਾ ਜੰਤੀ ਬੀਬੀਆਂ ਦੀ ਸਰਦਾਰ ਏ, ਅੱਜ ਤੈਨੂੰ ਤੇਰਾ ਇਮਾਨ ਤਾਜ਼ਾ ਕਰਦਿਆਂ ਅਲੀ ਹੈਦਰੇ ਕਰਾਰ ਏ। ਫਾਤਮਾ ਤਜ਼ਾਰਾ ਦੇ ਬਾਰੇ ਮੇਰੇ ਨਬੀ ਫਰਮਾ ਰਹੇ ਨੇ ਬਿਜ਼ਾ ਤੂੰ ਮਿੰਨੀ ਉਹ ਫਾਤਮਾ ਤਜ਼ਾਰਾ ਤੇ ਮੇਰੇ ਜਿਗਰ ਦਾ ਟੁਕੜਾ ਏ। ਨਬੀ ਪਾਕ ਫਰਮਾਉਂਦੇ ਜਿਹਨੇ ਫਾਤਿਮਾ ਨੂੰ ਦੁੱਖ ਦਿੱਤਾ ਉਹਨੇ ਮੈਨੂੰ ਦੁੱਖ ਦਿੱਤਾ। ਉਹ ਇੰਜ ਸਮਝ ਲਏ ਜਿਹੜਾ ਫਾਤਮਾ ਨਾਲ ਪਿਆਰ ਕਰਦਾ ਏ ਉਹ ਮੁਹੰਮਦ ਨਾਲ ਪਿਆਰ ਕਰਦਾ ਏ। ਪਿਆਰ ਕਰਿਆ ਕਰ ਹਲੇ ਬੈਤ ਨਾ ਮੁਹੱਬਤ ਕਰਿਆ ਕਰ ਕਿਉਂ ਅੱਲਾ ਫਰਮਾਉਂਦੇ ਇੰਨਾ ਮਾ ਯੁਰੀਦੁਲਲਾਹੁ ਲਯੁਜ਼ਹਿਬਾ ਅਨਕੁਮ ਰਿਜਸਾ ਅਹਲਲ ਬੈਤੀ ਵਾਯੂ ਤਾਹਿਰਾਕੁਮ ਤਤਹੀਰਾ। ਅੱਲਾ ਪਾਕ ਨੇ ਅਹਲੇ ਬੈਤ ਦੀ ਅਜ਼ਮਤ ਦਾ ਤਜ਼ਕਰਾ ਫਰਮਾਇਆ। ਹੁਣ ਅਗਲੀ ਹਦੀਸ ਪਾਕ ਤੇ ਗੌਰ ਕਰੀ ਜ਼ਰਾ। ਮੈਂ ਨਬੀ ਪਾਕ ਦੇ ਘਰਾਨੇ ਦੀ ਇੱਜ਼ਤ ਅਜ਼ਮਤ ਤੇ ਮੁਕਾਮ ਤੇ ਬੁਲੰਦੀ ਤੇ ਰਿਫਤ ਦਾ ਤਜ਼ਕਰਾ ਕਰਨਾ ਚਾਹਨਾ। ਜਿਵੇਂ ਮੇਰਾ ਨਬੀ ਆਪ ਆਲਾ ਏ, ਨਬੀ ਪਾਕ ਦੇ ਘਰ ਵਾਲੇ ਵੀ ਆਲਾ ਨੇ, ਨਬੀ ਪਾਕ ਦੇ ਅਸਾਬ ਵੀ ਆਲਾ ਨੇ, ਨਬੀ ਪਾਕ ਦਾ ਮੱਕਾ ਵੀ ਆਲਾ ਏ, ਨਬੀ ਪਾਕ ਦਾ ਮਦੀਨਾ ਵੀ ਆਲਾ ਏ। ਅੱਲਾ ਦੁਲ ਜਲਾਲ ਦੀ ਕਸਮ ਏ, ਮੱਕੇ ਬੈਤੁੱਲਾ ਏ, ਮਦੀਨੇ ਰੋਜ਼ਾ ਰਸੂਲ ਲਾਏ, ਮੱਕਾ ਦਾਦ ਕਾ ਸ਼ਹਿਰ ਏ, ਮਦੀਨਾ ਨਾਨ ਕਾ ਸ਼ਹਿਰ ਏ। ਉਹ ਮੱਕੇ ਮੇਰੇ ਨਬੀ ਪੈਦਾ ਹੋਏ ਨੇ ਤੇ ਮਦੀਨੇ ਮੇਰਾ ਸੋਹਣਾ ਆਰਾਮ ਪਿਆ ਕਰਦਾ ਏ। ਇਹ ਦੋਨੋਂ ਨਿਸਬਤਾਂ ਕਿਤਨੀਆਂ ਆਲਾ ਤੇ ਅਰਫਾ ਨੇ, ਮੱਕਾ ਵੀ ਆਲਾ ਮਦੀਨਾ ਵੀ ਆਲਾ। ਫਿਰ ਮੇਰੇ ਮਹਿਬੂਬ ਦੀ ਹਦੀਸੇ ਪਾਕ ਅਰਜ਼ ਕਰਾਂ। ਨਬੀ ਪਾਕ ਅਲੈਹਿ ਸਲਾਮ ਨੇ ਫਰਮਾਇਆ ਜਿਹਨੂੰ ਮਦੀਨੇ ਦੇ ਅੰਦਰ ਮੌਤ ਆਏਗੀ ਮੈਂ ਮੁਹੰਮਦ ਉਹਦੀ ਸਿਫਾਰਿਸ਼ ਕਰਾਂਗਾ। ਥੱਕੇ ਤਾਂ ਨਹੀਂ? ਵੇਖ ਲਿਆ ਜੇ ਥੱਕ ਗਏ ਦੱਸ ਦਿਓ, ਕੋਈ ਐਸੀ ਗੱਲ ਨਹੀਂ। ਹੈ ਅੱਲਾ ਤੁਹਾਡਾ ਪਿਆਰ ਕਬੂਲ ਕਰ ਲੈ। ਮੈਂ ਨਾ ਤੁਹਾਨੂੰ ਮੱਕੇ ਨਾ ਲੈ ਜਾਈਏ, ਤੁਸੀਂ ਥੱਕੇ ਤਾਂ ਨਹੀਂ ਬੈਠੇ ਹੋ? ਅੱਲਾ ਸਾਰਿਆਂ ਨੂੰ ਲੈ ਜਾਏ। ਅੱਲਾ ਕੇ ਕਿਹੜਾ ਮੁਸ਼ਕਿਲ ਏ ਲਿਜਾਣ ਲੱਗਿਆ, ਅੱਲਾ ਸਾਰਿਆਂ ਨੂੰ ਮੱਕੇ ਲੈ ਜਾਏ। ਆਓ ਫਿਰ ਮੈਂ ਦੁਆ ਕਰਾਂ ਤੇ ਜ਼ੌਕ ਬਿਦਾਰ ਕਰਦਾ ਜਾਵਾਂ। ਅੱਲਾ ਉਹ ਦਿਨ ਛੇਤੀ ਆਵੇ ਹਰ ਮੋਮਿਨ ਮੱਕੇ ਜਾਵੇ। ਅੱਲਾ ਸੁਣਿਆ ਜਿਹੜੇ ਜਾਣਾ ਚਾਹੁੰਦੇ ਨੇ ਲੈ ਜਾ, ਜਿਹੜੇ ਨਹੀਂ ਪੇ ਬੋਲਦੇ ਅੱਲਾ ਸੁਣਿਆ 5 ਸਾਲਾਂ ਪਿੱਛੋਂ ਲੈ ਜਾਈ, ਜੇ ਉੱਚੀ ਬੋਲਦੇ ਨੇ ਅੱਲਾ ਅਗਲੇ ਸਾਲ ਹੀ ਲੈ ਜਾ। ਅੱਲਾ ਉਹ ਦਿਨ ਛੇਤੀ ਆਵੇ ਹਰ ਮੋਮਿਨ ਮੱਕੇ ਜਾਵੇ, ਕਿਤੇ ਜ਼ਿੰਦਗੀ ਮੁੱਕ ਨਾ ਜਾਵੇ ਹਰ ਮੋਮਿਨ ਮਦੀਨੇ ਜਾਵੇ। ਔਰ ਦੁਆ ਕਰੀ ਅੱਲਾ ਪਾਕ ਦੇ ਸਾਹਮਣੇ ਦਾਮਨ ਫੈਲਾ ਕੇ ਅੱਧੀ ਰਾਤ ਦਾ ਮੌਸਮ ਏ, ਇੰਜ ਕਰਕੇ ਦੁਆ ਕਰ ਲਈਏ। ਅੱਗ ਭੜਕਦੀ ਏ ਵਿੱਚ ਸੀਨੇ ਕਦੋਂ ਜਾਵਾਂ ਮੱਕੇ ਮਦੀਨੇ। ਅੱਲਾ ਸੋਹਣਿਆ ਬਿਲਕੁਲ ਤਿਆਰ ਰੈਡੀ ਬੈਠੇ ਨੇ, ਜਾਣਾ ਚਾਹੁੰਦੇ ਨੇ ਮੱਕੇ ਵਾਲੇ ਨੇ। ਅੱਲਾ ਕੂਫੇ ਵਾਲੇ ਨੇ, ਮੱਕੇ ਵਾਲੇ ਨੇ। ਅੱਗ ਭੜਕਦੀ ਏ ਵਿੱਚ ਸੀਨੇ ਕਦੋਂ ਜਾਵਾਂ ਮੱਕੇ ਮਦੀਨੇ, ਇਹਦੇ ਕਿਸਮਤਾਂ ਵਾਲੇ ਜੀਨੇ ਜਿੰਨਾ ਡੇਰੇ ਉੱਥੇ ਲਾਏ। ਅੱਲਾ ਉਹ ਦਿਨ ਛੇਤੀ ਆਵੇ ਹਰ ਮੋਮਿਨ ਮੱਕੇ ਜਾਵੇ, ਅੱਲਾ ਸਾਨੂੰ ਵੀ ਸਦਕੇ ਉੱਤੇ ਜ਼ਮ ਜ਼ਮ ਦੇ ਜਾਮ ਪਿਲਾ ਦੇ। ਔਰ ਇੱਕ ਹੋਰ ਬੜਾ ਸੋਹਣਾ ਜੁਮਲਾ ਅਰਜ਼ ਕਰਨਾ ਚਾਹਨਾ। ਮਦੀਨੇ ਦੀਆਂ ਸੋਹਣੀਆਂ ਗਲੀਆਂ, ਇਮਾਮ ਮਾਲਕ ਜਦੋਂ ਮਦੀਨੇ ਦੀਆਂ ਗਲੀਆਂ ਦੇ ਅੰਦਰ ਟੁਰਦੇ ਆਪਣੀ ਜੁੱਤੀ ਉਤਾਰ ਲੈਂਦੇ, ਲੋਕ ਪੁੱਛਦੇ ਇਮਾਮ ਸਾਹਿਬ ਜੁੱਤੀ ਕਾਹਨੂੰ ਉਤਾਰਦੇ ਜੇ? ਆਂਦੇ ਲੋਗੋ ਤੁਹਾਨੂੰ ਨਹੀਂ ਪਤਾ ਇਹਨਾਂ ਗਲੀਆਂ ਦੇ ਅੰਦਰ ਮੇਰਾ ਨਬੀ ਫਿਰਦਾ ਸੀ, ਮੈਂ ਜੁੱਤੀ ਸਮੇਤ ਫਿਰਾਂ ਤੇ ਮੈਨੂੰ ਸ਼ਰਮ ਆ ਜਾਂਦੀ ਹੈ। ਮਦੀਨੇ ਸਵਾਰੀ ਤੇ ਨਹੀਂ ਸਨ ਸਵਾਰ ਹੁੰਦੇ, ਉਹ ਕਿਤਨਾ ਆਲਾ ਤੇ ਅਰਫਾ ਸ਼ਹਿਰ ਏ। ਮੈਂ ਕਿਉਂ ਨਾ ਮੁਹੱਬਤ ਦੀ ਗੱਲ ਕਰਾਂ, ਮਦੀਨੇ ਦੀਆਂ ਸੋਹਣੀਆਂ ਗਲੀਆਂ ਜਿੱਥੇ ਲਾਈਆਂ ਸੋਹਣੇ ਨੇ ਤਲੀਆਂ। ਅੱਲਾ ਸਾਰਿਆਂ ਨੂੰ ਮਦੀਨੇ ਲੈ ਜਾ, ਅੱਲਾ ਮੱਕੇ ਲੈ ਜਾ। ਅੱਲਾ ਸੁਣਿਆ ਤੇਰੇ ਬੰਦੇ ਰੱਡੀ ਬੈਠੇ ਨੇ ਮੱਕੇ ਮਦੀਨੇ ਲੈ ਜਾ, ਉਸ ਜਗ੍ਹਾ ਲੈ ਜਾ ਜਿੱਦਾਂ ਕੁਰਾਨ ਕਹਿੰਦਾ ਪਿਆ, ਇੰਨਾ ਅਵਲਾ ਬੈਤੁ ਵੁਜ਼ਿਆ ਲਿਨਾਸ ਲਲਜ਼ੀ ਬਿਬਕਤ ਮੁਬਾਰਕਨ ਵਹੁਦਲ ਲਿਲ ਆਲਮੀਨ।
ਪਿਛਲਾ ਮਹੱਲਾ ਸੁਭਾਨ ਅੱਲਾ ਕਿਹਾ ਜੇ ਕਿਉਂਕਿ ਸੁਭਾਨ ਅੱਲਾ ਦਿੰਦਰ ਅੱਲਾ ਪਾਕ ਦੀ ਕੁਦਰਤ ਏ। ਮੈਂ ਇੰਝ ਕਰਕੇ ਅਖਵਾ ਦਿਆਂ ਸੁਭਾਨ ਨਿਸ਼ਾਨਾ ਤੇਰੀਆਂ ਮਾਸ਼ਾ। ਮੈਨੂੰ ਲੱਗਦਾ ਕਾਰੀ ਸਾਹਿਬ ਆ ਗਏ ਨੇ। ਅੱਲਾ ਤਾਲਾ ਕਾਰੀ ਸਾਹਿਬ ਨੂੰ ਸਿਹਤ ਨਾਲ ਲੰਬੀ ਜ਼ਿੰਦਗੀ ਅਤਾ ਫਰਮਾਏ। ਮਾਸ਼ਾਅੱਲਾ ਕਾਰੀ ਸਾਹਿਬ ਆ ਗਏ ਨੇ ਤਾਂ ਮਤਲਬ ਇਹ ਵੀ ਕਾਰੀ ਸਾਹਿਬ ਆ ਗਏ ਨੇ ਤਾਂ ਮੈਂ ਹੁਣ ਛੁੱਟੀ ਲੈਣ ਲੱਗਾ। ਹੁਣ ਤਾਂ ਜ਼ਰਾ ਜਾਗੋ ਖਾਂ, ਜਾਗ ਦਿਓ ਨਾ। ਮਾਸ਼ਾਅੱਲਾ ਮਾਸ਼ਾਅੱਲਾ। ਹੁਣ ਤਵੱਜੋ ਕਰਿਆ ਜੇ ਕਾਰੀ ਸਾਹਿਬ ਤੁਹਾਡੇ ਸਾਹਮਣੇ ਆਉਣਾ ਅਤੇ ਬਿਆਨ ਵੀ ਕਰਨਾ ਅਤੇ ਮੇਰੇ ਹੱਲ ਵੇਖਿਆ ਜੇ ਜ਼ਰਾ। ਅੱਲਾ ਦੇ ਪਾਕ ਪੈਗੰਬਰ ਜਨਾਬ ਮੁਹੰਮਦ ਸੱਲੱਲਾਹੁ ਅਲੈਹੀ ਵਸੱਲਮ ਨਬੀ ਪਾਕ ਅਲੈਹਿ ਸਲਾਮ ਦਾ ਇਰਸ਼ਾਦ ਗ੍ਰਾਮੀ ਏ। ਕਾਇਨਾਤ ਦੇ ਆਖਰੀ ਪੈਗੰਬਰ ਜਨਾਬ ਮੁਹੰਮਦ, ਇੱਕ ਵਾਰ ਦਰੂਦ ਪਾਕ ਪੜੀ ਤੇਰੇ ਗਮ ਮੁੱਕ ਜਾਣਗੇ, ਦੁੱਖ ਮੁੱਕ ਜਾਣਗੇ, ਨੇਕੀਆਂ ਮਿਲਣਗੀਆਂ, ਗੁਨਾਹ ਮਾਫ਼ ਹੋ ਜਾਣਗੇ, ਜੰਨਤ ਦੇ ਅੰਦਰ ਤੇਰੇ ਦਰਜੇ ਬੁਲੰਦ ਹੋ ਜਾਣਗੇ। ਕਾਇਨਾਤ ਦੇ ਆਖਰੀ ਪੈਗੰਬਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਇਸ ਮਹਿਬੂਬ ਨੂੰ ਆਪਣਾ ਮੁਰਸ਼ਿਦ ਤੇ ਰਾਹਿਬ ਤੇ ਕਾਇਦ ਬਣਾ, ਇਹਨੂੰ ਆਪਣਾ ਹਾਦੀ ਤੇ ਰਹਿਬਰ ਬਣਾ, ਤੈਨੂੰ ਦਾਵ ਤੇ ਫਿਕਰ ਦਿੰਦਾ ਜਾਵਾਂ। ਇਹ ਤੇ ਆਮਦ ਨਾਵਾਂ ਦੀ ਗੱਲ ਏ, ਪੈ ਹੁੰਦੇ ਓ ਰਾਜ਼ੀ ਸੁਣ ਸੁਣ ਕੇ, ਪਾਣੀ ਪੀਏ ਪੁਣ ਕੇ ਤੇ ਮੁਰਸ਼ਿਦ ਫੜੀਏ ਚੁਣ ਕੇ। ਅਸਾਂ ਚੁਣ ਕੇ ਮੁਰਸ਼ਿਦ ਫੜਿਆ, ਆਖਿਆ ਕਿਨਾਂ ਦਾ ਮੁਰਸ਼ਿਦ ਕੋਈ ਨਹੀਂ। ਪੜ੍ਹ ਕੇ ਦੇਖ ਇਬਨੇ ਕਸੀਰ, ਯੋਮਨ ਅਦੂ ਕੁੱਲਾ ਉਨਾਸਿਮ ਬੇਮਾ ਮਿਹਮ ਦੀ ਤਫਸੀਰ ਪੜ੍ਹ ਕੇ ਦੇਖ ਲੈ, ਜਿਹਦਾ ਪੰਜਾਬੀ ਦੇ ਅੰਦਰ ਤਰਜਮਾ ਕਰਦਾ ਪਿਆ। ਮੈਂ ਤਾਂ ਚੁਣ ਕੇ ਮੁਰਸ਼ਿਦ ਫੜਿਆ, ਮੈਂ ਤਾਂ ਚੁਣ ਕੇ ਮੁਰਸ਼ਿਦ ਫੜਿਆ, ਜਿਹਦਾ ਸਭ ਤੋਂ ਉੱਚਾ ਸਤਾਰਾ ਏ। ਇੱਕ ਜੱਗ ਵਿੱਚ ਕਾਮਿਲ ਮੁਰਸ਼ਿਦ, ਜਿਹਦਾ ਨਾਮ ਮੁਹੰਮਦ ਪਿਆਰਾ ਏ। ਜਿਹੜਾ ਲੜੇ ਉਸ ਦੇ ਲੱਗ ਜਾਵੇ, ਉਹਨੂੰ ਮਿਲਣਾ ਅਜਬ ਨਜ਼ਾਰਾ ਏ। ਉਸ ਮਦੀਨੇ ਵਾਲੀ ਸਰਕਾਰ ਦੀ ਆਖਰੀ ਹਦੀਸੇ ਪਾਕ ਕਰਜ਼ ਕਰਕੇ ਇਜਾਜ਼ਤ ਚਾਹਵਾਂ। ਨਬੀਏ ਪਾਕ ਲਈ ਸਲਾਮ ਨਾਲ ਪਿਆਰ ਕਰਨ ਵਾਲਿਆ, ਮੈਂ ਸਾਹਬਾ ਦੀ ਅਜ਼ਮਤ ਦਾ ਤਸਕਰਾ ਕਰਦਾ ਪਿਆ, ਅਹਲੇ ਬੈਤ ਦੀ ਅਜ਼ਮਤ ਦਾ ਤਸਕਰਾ ਕਰਦਾ ਪਿਆ। ਅੱਲਾ ਨੇ ਸਾਹਬਾ ਦੇ ਇਮਾਨ ਨੂੰ ਮਿਆਰ ਕਰਾਰ ਦਿੱਤਾ, ਅਹਲੇ ਬੈਤ ਦੀ ਮੁਹੱਬਤ ਨੂੰ ਮਿਆਰ ਕਰਾਰ ਦਿੱਤਾ ਏ। ਜੋ ਕਿ ਮੇਰੇ ਨਬੀ ਨੇ ਫਰਮਾਇਆ, ਇੱਕ ਰੱਬ ਦਾ ਕੁਰਾਨ ਛੱਡੀ ਜਾਂਦਾ ਜੇ, ਇੱਕ ਆਪਣੀ ਇੱਤਰਤ ਅਹਲੇ ਬੈਤ ਛੱਡੀ ਜਾਣਾ, ਇੱਕ ਆਪਣਾ ਫਰਮਾਨ ਛੱਡੀ ਜਾਣਾ। ਪਿਆਰ ਕਰਿਆ ਕਰ ਰੱਬ ਦੇ ਕੁਰਾਨ ਨਾਲ, ਨਬੀ ਪਾਕ ਦੇ ਘਰਾਨੇ ਨਾਲ ਪਿਆਰ ਕਰਿਆ ਕਰ। ਲੇਕਿਨ ਅਹਲੇ ਬੈਤ ਦੇ ਅੰਦਰ ਅੰਮੀ ਐਸ਼ਾ ਵੀ ਸ਼ਾਮਲ ਏ, ਅੰਮੀ ਹਫਸਾ ਵੀ ਸ਼ਾਮਲ ਏ, ਅੰਮੀ ਜ਼ੈਨਬ ਵੀ ਸ਼ਾਮਲ ਏ, ਅੰਮੀ ਮਾਰੀਆ ਵੀ ਸ਼ਾਮਲ ਏ, ਅੰਮੀ ਜਵੈਰੀਆ ਵੀ ਸ਼ਾਮਲ ਏ। ਉਮੇ ਅਮਾਰਾ ਨਬੀ ਪਾਕ ਦੀ ਅਜ਼ਵਾਜੇ ਮੁਤਾਹਰਾਤ ਅਹਲੇ ਬੈਤ ਨੇ। ਪਿਆਰ ਕਰਿਆ ਕਰ ਅਹਲੇ ਬੈਤ ਦੇ ਨਾਲ। ਔਰ ਆਖਰੀ ਹਦੀਸ ਪਾਕ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੇ, ਅਸਨੈਨ ਕਰੀ ਮੈਨ ਤਈਏ ਬੈਨ ਤਾਹਿਰੈਨ, ਇੰਜ ਕਰਕੇ ਮੇਰੇ ਨਬੀ ਦੇ ਸਾਹਮਣੇ ਆਏ। ਆਪ ਫਰਮਾਉਂਦੇ ਮੇਰੇ ਸਾਹਬਾ ਸੁਣ ਲਓ ਜ਼ਰਾ, ਉਮਾਰ ਹਾਨ ਆਇਆ ਮੇਨਤ ਦੁਨੀਆ। ਨਬੀ ਪਾਕ ਫਰਮਾਉਂਦੇ ਇਹ ਮੇਰੇ ਸਾਹਬਾ ਇਕਰਾਮ, ਮੇਰੇ ਹਸਨੋ ਹੁਸੈਨ, ਮੇਰੇ ਦੁਨੀਆ ਦੇ ਦੋ ਫੁੱਲ ਨੇ, ਇਹ ਦੁਨੀਆ ਦੇ ਮੇਰੇ ਦੋ ਫੁੱਲ ਨੇ। ਲੇਕਿਨ ਸਦੀਕ ਅਕਬਰ ਨਾਲ ਵੀ ਅਦਾਵਤ ਨਾ ਕਰਿਆ ਕਰ, ਫਾਰੂਕ ਨਾਲ ਵੀ ਅਦਾਵਤ ਨਾ ਕਰਿਆ ਕਰ, ਉਸਮਾਨ ਨਾਲ ਵੀ ਅਦਾਵਤ ਨਾ ਕਰਿਆ ਕਰ, ਹੈਦਰ ਕਰਾਰ ਨਾਲ ਵੀ ਮੁਹੱਬਤ ਅਤੇ ਪਿਆਰ ਕਰਿਆ ਕਰ। ਕਿਉਂ ਨਾ ਮੁਹੱਬਤ ਦੀ ਗੱਲ ਕਰਦਾ ਜਾਵਾਂ, ਸਦੀਕ ਉਮਰ ਮਿਸਾਲੀ ਹੈ, ਅਲੀ ਗਨੀ ਨਿਰਾਲੇ ਹੈ। ਸਾਰੇ ਬੋਲੋਗੇ, ਤਕਰੀਰ ਖਤਮ ਕਰਾਂਗਾ, ਨਹੀਂ ਤਾਂ ਕਾਰੀ ਸਾਹਿਬ ਬੈਠੇ ਰਹਿਣਗੇ, ਮੈਂ ਬਿਆਨ ਕਰਦਾ ਰਵਾਂਗਾ। ਜੇ ਬੋਲੋਗੇ ਤਾਂ ਗੱਲ ਮੁਕਾ ਦਿਆਂਗੇ। ਸਦੀਕ ਉਮਰ ਮਿਸਾਲੀ ਹੈ, ਜਿਨ੍ਹਾਂ ਜਿਨ੍ਹਾਂ ਦਾ ਕੀਤਾ ਇਮਾਨ ਨੇ ਬੋਲਿਆ ਜੇ ਜ਼ਰਾ। ਸਦੀਕ ਉਮਰ ਮਿਸਾਲੀ ਹੈ, ਅਲੀ ਗਨੀ ਨਿਰਾਲੇ ਹੈ, ਅੱਲਾ ਉਨਕਾ ਵਾਲੀ ਹੈ ਔਰ ਵੋ ਅੱਲਾ ਵਾਲੇ ਹੈ। ਪਿਆਰ ਕਰਿਆ ਕਰ ਨਬੀ ਪਾਕ ਨਾਲ ਤੇ ਸਾਹਬਾ ਤੇ ਅਹਲੇ ਬੈਤ ਨਾਲ ਪਿਆਰ ਕਰਿਆ ਕਰ। ਕਿਉਂ ਕੁਰਾਨ ਕਹਿੰਦਾ ਪਿਆ, ਇਨਮਾ ਯੁਰੀਦੁਲਲਾਹੁ ਲਿਯੁਜ਼ਹਿਬਾ ਅਨਕੁਮ ਰਿਜਸਾ ਅਹਲਲ ਬੈਤਿ ਵਯੁਤਾਹਿਰਕੁਮ ਤਤਹੀਰਾ।
ਕਰਿਆ ਕਰਨ ਨਬੀ ਪਾਕ ਦੇ ਆਹਲੇ ਬੈਤ ਨਾਲ। ਆਹਲੇ ਬੈਤ ਵੀ ਆਲਾ, ਨਬੀ ਪਾਕ ਦੀਆਂ ਬੀਵੀਆਂ ਆਹਲਾ, ਆਹਲੇ ਬੈਤ ਦੇ ਅੰਦਰ ਹਸਨੈਨ ਕਰੀਮੈਨ ਆਲਾ, ਹੈਦਰੇ ਕਰਾਰ ਆਲਾ, ਬੀਬੀ ਫਾਤਮਾ ਤਜ਼ਹਰਾ ਆਲਾ ਏ, ਨਬੀ ਪਾਕ ਦੇ ਪੂਰੇ ਅਸਹਾਬ ਆਲਾ ਤੇ ਅਰਫਾ ਨੇ, ਤੇ ਸਾਰੇ ਜਿਨ੍ਹਾਂ ਨੂੰ ਨਿਸਬਤ ਨਬੀ ਪਾਕ ਨਾਲ ਮਿਲ ਗਈ, ਜਿਹੜੇ ਕਲਮਾ ਨਬੀ ਪਾਕ ਦਾ ਪੜ੍ਹਦੇ ਨੇ, ਇਹ ਸਾਰੇ ਆਲਾ ਨੇ, ਕਿਉਂਕਿ ਨਿਸਬਤ ਏ ਮੁਸਤਫਾ ਬੜੀ ਚੀਜ਼ ਹੈ। ਤੇ ਸਾਰਿਆਂ ਨਾਲੋਂ ਆਲਾ ਮੁਹੰਮਦ, ਗੱਜ ਵੱਜ ਕੇ ਦਰੂਦੇ ਪਾਕ ਪੜੀ ਤੇ ਗੱਲ ਮੁਕਾਵਾਂ, ਮੁਹੰਮਦ ਇਮਾਨ ਤਾਜ਼ਾ ਕਰਦਾ ਜਾਵਾਂ, ਐਵੇਂ ਨਾ ਆਖੀ ਕਿ ਨਾਤੇ ਨਬੀ ਨਹੀਂ ਪੜ੍ਹਦੇ, ਇਮਾਨ ਤਾਜ਼ਾ ਕਰਕੇ ਬਾਤ ਖਤਮ ਕਰਦੇ ਹਾਂ। ਜ਼ਰਾ ਨਬੀ ਪਾਕ ਨਾਲ ਮੁਹੱਬਤ ਅਤੇ ਪਿਆਰ ਕਰਨ ਵਾਲੇ ਆ, ਅੱਲਾਹ ਅਕਬਰ ਅੱਲਾਹ। ਉਹ ਮੈਂ ਪੈਗੰਬਰ ਦੀ ਅਜ਼ਮਤ ਦੇ ਅੰਦਰ ਗੁਲਾਹੇ ਅਕੀਦਤ ਨਿਛਾਵਰ ਕਰਨਾ ਚਾਹਨਾ, ਮੇਰੇ ਨਬੀ ਜੀ ਦੀ ਜੱਗ ਚ ਮਿਸਾਲ ਕੋਈ ਨਾ। ਜਿਹਦਾ ਕੀਦਾ ਜੇ ਸੁਭਾਨ ਲਾ ਗਿਆ, ਜਿਹਦਾ ਕੀਦਾ ਕਿ ਨਬੀ ਪਾਕ ਜੈਸਾ ਹੋਰ ਕੋਈ ਨਹੀਂ, ਉਹ ਬੰਦਾ ਸੁਭਾਨ ਲਾ ਕੇ ਜਿਹਦਾ ਕੀਦਾ ਨਹੀਂ ਚੁੱਪ ਰਹਿ ਜਾਇਆ, ਜੇ ਮੇਰੇ ਨਬੀ ਜੀ ਦੀ ਜੱਗ ਚ ਮਿਸਾਲ ਕੋਈ ਨਾ। ਸੋਹਣਾ ਆਮਿਨਾ ਦੇ ਲਾਲ ਜਿਹਾ, ਤੁਹਾਨੂੰ ਰੱਬ ਦੀ ਕਸਮ, ਜੇ ਚੌੜ ਚੱਕ ਦੇ ਬਾਸੀਓ, ਸਾਹੀਵਾਲ ਦੇ ਬਾਸੀਓ, ਤੁਹਾਨੂੰ ਰੱਬ ਦੀ ਕਸਮ ਦੇ ਕੇ ਕਿੰਨਾ ਮੇਰਾ ਅਕੀਦਾ, ਜੇ ਸੋਹਣਾ ਆਮਿਨਾ ਦੇ ਲਾਲ ਜਿਹਾ ਲਾਲ ਕੋਈ ਨਾ, ਸੋਹਣਾ ਆਮਿਨਾ ਦੇ ਲਾਲ ਜਿਹਾ ਲਾਲ ਕੋਈ ਨਾ। ਉਹ ਜਿਹਦੇ ਹੱਸਿਆ ਹਨੇਰੇ ਸਾਰੇ ਦੂਰ ਹੁੰਦੇ ਸਨ, ਸਭ ਗਲੀਆਂ ਮਹੱਲੇ ਨੂਰੋ ਨੂਰ ਹੁੰਦੇ ਸਨ। ਹੋਇਆ ਉਸ ਜਿਹਾ, ਹੋਇਆ ਉਸ ਜਿਹਾ, ਹੋਇਆ ਉਸ ਜਿਹਾ ਸਾਹਿਬ ਜਮਾਲ ਕੋਈ ਨਾ, ਆਮਿਨਾ ਦੇ ਲਾਲ ਜਿਹਾ। ਸਾਰੇ ਨਹੀਂ ਪੇ ਪੜਦੇ, ਆਖਰੀ ਜੁਮਲਾ ਅਰਜ਼ ਕਰਕੇ ਇਜਾਜ਼ਤ ਚਾਹਵਾਂਗਾ। ਹੋਇਆ ਉਸ ਜਿਹਾ ਸਾਹਿਬ ਜਮਾਲ ਕੋਈ ਨਾ, ਆਮਿਨਾ ਦੇ ਲਾਲ ਜਿਹਾ। ਸਾਰੇ ਪੜ੍ਹ ਲਓ ਜ਼ਰਾ, ਆਮਿਨਾ ਦੇ ਲਾਲ ਜਿਹਾ। ਸੁਬਹ ਮੁੜ ਕੋਈ ਬੰਦਾ ਕਰ ਹੀ ਸਕੇ, ਕਵੇ ਵੀ ਨਾਤ ਨਹੀਂ ਸਨ ਪੜ੍ਹਦੇ, ਨਬੀ ਪਾਕ ਨੂੰ ਵੱਡੇ ਭਰਾ ਚ ਨਹੀਂ ਸਮਝਦੇ, ਇਹ ਫਿਰ ਜ਼ਿਆਦਤੀ ਹੈਗੀ ਹੈ। ਮੈਂ ਕਸਮ ਚਾਹ ਕੇ ਆਉਂਦਾ ਪਿਆ, ਹੋਇਆ ਉਸ ਜਿਹਾ ਸਾਹਿਬ ਜਮਾਲ ਕੋਈ ਨਾ, ਆਮਿਨਾ ਦੇ ਲਾਲ ਜਿਹਾ ਲਾਲ ਕੋਈ ਨਾ। ਪੰਜਾਂ ਉਂਗਲਾਂ ਚੋਂ ਨਿਕਲੇ ਫਵਾਰੇ ਪਾਣੀ ਦੇ, ਹਰ ਪਾਸੇ ਸਣ ਦਿਸਦੇ ਨਜ਼ਾਰੇ ਪਾਣੀ ਦੇ, ਬੜੇ ਮੌਜੇ ਬੜੇ ਮੌਜੇ ਸਰਕਾਰ ਦੇ ਨਿਕਾਲ ਕੋਈ ਨਾ, ਆਮਿਨਾ ਦੇ ਲਾਲ ਜਿਹਾ ਲਾਲ ਕੋਈ ਨਾ। ਆਹਲੇ ਬੈਤ ਵੀ ਆਲਾ, ਨਿਸਬਤ ਮਦੀਨੇ ਵਾਲੇ ਨਾਲੇ, ਉਹ ਸਾਰੀ ਕਾਇਨਾਤ ਦਾ ਇਮਾਮ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਵੀ ਆਲਾ। ਕੁਰਾਨ ਕਹਿੰਦਾ ਪਿਆ, ਇਨਮਾ ਯੁਰੀਦੁਲਲਾਹੁ ਯੁਜ਼ਹਿਬਾ ਅੰਕੁਮ ਰਿਜਸਾ ਅਹਲਲ ਬੈਤਿ ਵਾਯੂ ਤਾਹਿਰਕੁਮ ਤਤਹੀਰਾ। ਅੱਲਾ ਮੈਨੂੰ ਤੁਹਾਨੂੰ ਅਮਲ ਦੀ ਤੋਫੀਕ ਅਤਾ ਫਰਮਾਏ, ਅੱਲਾ ਤੁਹਾਡਾ ਬੈਠਣਾ, ਮੁਹੱਬਤ ਕਰਨਾ, ਪਿਆਰ ਕਰਨਾ ਕਬੂਲ ਫਰਮਾਏ। ਵਾਖਿਰ ਦਾਵਾਨਾ ਅਲਹਮਦੁਲਿਲਾਹ ਰੱਬਿਲ ਆਲਮੀਨ। ਬਾਰਕ ਅੱਲਾ।